जिस पास बैठे आसो ही है सबना दा विसाहो। तब श्री गुजरी निज नंद नुखाजत देखन कौ तलावत है बहुमेल भयो अबला गन कौ उमगावत गीतन गावत है। वाहे गुरु जी का खालसा वाहे गुरु जी की फतेह। सतगुरां दी साजी नवाजी गुरु की संगत धन धन सतगुरु श्री गुरु गोबिंद सिंह महाराज जिया का जो पहला विआह होया माता जीतां जिया दे नाल माता जीत कौर दे नाल पहला विआह महाराज जिया का गुरु का लाहौर वो शहर है आनंदपुर साहब दे नेड़े जिथे महाराज जी बरात लैके पहुँचे। आपां पिछले दीवाना विच इतिहास बचन सरवण करदे आ रहे सी एक धोबी दे बेनती करन ते महाराज जीआं ने वर्षा मार के उत्थों एक पाणी दा चश्मा जिहड़ा है वह प्रगट कीता। इतिहासकार कहिंदे ने जिहड़ा वर्षा महाराज ने पत्थर विच मार के पाणी कढ़िया उस वर्षे दे दर्शन अज भी तख्त श्री केसगढ़ साहिब विखे करवाए जांदे। इतिहासकारां दी अपनी जानकारी अपनी राय है कि जिस वर्षे नूं पत्थर विच मार के धरती च मार के महाराज ने त्रिबेणी साहब गुरद्वारा जिथे बनिया होया तीन पाणी दे उजड़े चश्मे सन वो पैदा किते ये महाराज ने इत्थे कौतक रचिया। कल आपां वी बचन सरवण किते सन के गुरद्वारा नड़ साहब सो पहाड़ी बोली दे विच पत्थर नूं नड़ आखिया जांदा है जिस पत्थर दा आसरा लैके महाराज ने पहाड़ी राजिया नाल जंग कीता है ये भी इतिहास आपां कल सरवण करिया है। धन गुरु गोबिंद सिंह महाराज जी अज डोला लैके माता जीत कौर जिया नूं लैके लाहौर तों चले आनंदपुर साहब पहुँच गए ने। आनंदपुर साहब जदों पहुँचे महाराज जी विआह करवा के उस वेले माता जीतां जिया नूं आया वेख के माता गुजरी जी अगों केड़े केड़े शगन मनाउंदे ने किवें नवी आई बहू दा नौं दा स्वागत करदे माता जी ये आपां अज बचन सरवण करांगे। आओ अपने मन दे ध्यान नूं टकाइए मिल के आखिए सतनाम श्री वाहिगुरु साहिब जी। आप श्री गुजरी निज नंद नुखाजत माता साहिब माता गुजरी जी जो धन गुरु गोबिंद सिंह महाराज जिया के माँ लगते ने माता जी लगते ने जदों वेख्या कि साडा सपुत्र धन गुरु गोबिंद सिंह महाराज जी आ गए ने बरात आ गई है डोला आ गया सारिआं नूं दरवाजे ते आया होया वेख के देखन का उतलावत है। माता जी दे मन विच भी बड़ा ये उत्साह है कि जो साडी होण वाली नौ है वह किस तरह की है उस नूं वेखण वास्ते उहदे शगन चा पूरे करन वास्ते माता गुजरी जिया के मन में भी बहुता चा है। बहु मेल पयो अबला गन को इस तरह जिन्हिया आनंदपुर दिया संगतां जां गुरु घर के प्रेमी नेमी जेडे सिख ने जां गुरु परिवारां दे जेडे परिवार ने उन्हां दियां इस्त्रियां सारिया बीबियां कठियां हो गई मन लो कि बीबिया का मेला ही लग गया सारिया जानिया खड़ियां ने कि नवी जो नौ आई है बहू आई है उसनूं वेखण वास्ते सारे जाने दरवाजे ते आके खलोते हैं। गावत गीतन गावत है उन्होंने समयां दे विच जिहड़े खुशी दे गीत सन वो गाए जाते अज भी विआहां शादियां विच पिंडां दे विच रिवाज है घोड़ियां गाईयां जांदियां सुहाग गाए जाते गीत गाए जाते गिद्धा पाया जाता है। सो ये सारी विआह दी जिहड़ी है वो मर्यादा परंपरा कह लईए ये पिंडां विच अज हुंदी है। सो इस तरह ये आपां बचन सरवण कर रहे हाँ कि महाराज इत्थे फिर ऐसा कार्य करते हैं लख तुंग अटारन पै चढ़ के सो उस वेले उचिया उचिया अटारियां ते क्योंकि थोड़ी जगह ते बहुते लोग नहीं ना खड़े हो सकते कुछ बीबियां जिहड़ियां सन उच्चे चुबारियां दे उपर उच्चे घरां दे उपर चढ़ गईयां भी उच्ची थां तों थले वेख्या जा सके। आवत की दरग लावत है जिस पास्यों महाराज डोला लैके आउंदे पए ने गुरु के लाहौर तों ये नंगल नूं जिहड़ा राह जांदा आनंदपुर साहिब तों
इस पास्यों महाराज आ रहे ने, संगतां दूरों देख रही हैं, हर खावत हैं बतरावत हैं, सो कहन लगे हसदे ने ते नाले एक दूजे नूं दसदे ने। जदों दूर निगाह पैगी ना भी ओ महाराज साहब सामने तुरे आउंदे, माता जी तो जी बैठे हुए डोली दे विच, ते ओ डोली जिहड़ी है ओ कुहारां ने अपने मोढ़े ते चुकी हुई है, सो देख के दूरों एक दूजे नूं दसदे हन। इह चौर ढुरियो दिखरावत है, कोई आखदा ओ वेखो सामने चौर हुंदा आ रिहा, धन गुरु गोबिंद सिंह महाराज दियां दे सीस दे उपर महाराज आ गए, महाराज आ गए, इस तरह सारे एक दूजे नूं बोलदे हन। कुलाहल नाद महा, इस तरह महाराज दे नाल गुरमुखो हुण कई नगारे वजाउण वाले ने, ढोल ढमका वजाउण वाले, बहुत ज्यादा शोर शराबा ते हो ही रहा है। गनबादत बाज सुनावत है, कई तरह दे बाजे पहला ते दूरों महाराज आउंदे दिस पए, हुण ओ जिहड़े बाजे गाजे नाल वजदे पए, नगारे वजदे पए, उन्हां दी आवाज भी हुण सुनाई देण लग पई है। रंग अनेक निशानन के, महाराज जीआं दे अगे अगे कहण लगे कई तरह दे रंग बिरंगे निशान जिहड़े ने झंडे झूलदे पए हन। वायु लगे फैरावत है, ते हवा चलदी है ते ओह झंडिआं दे जिहड़े फरदे ने ना ओह गुरमुख इधर उधर हवा दे विच उड़दे लहराउंदे हन। फूल उड़े वड धूम पर, इसे तरह गुरमुखो पैरां दे नाल भी मिट्टी, उस वेले कच्चा ही राह सन ते बहुता कच्चा ही इह सारे राह रस्ते हुंदे सन, पैरां दे नाल भी मिट्टी उड़दी है, घोड़ियां दे पौड़ां नाल भी उड़दी है, बलदां दे खुरां नाल भी उड़दी है, इस तरह मिट्टी जिहड़ी आकाश नूं उड़ उड़ के जांदी है। संग तुरंग नचावत है, महाराज दे सूरमे नाल नाल घोड़ियां नूं कदे भजा लैंदे, कदे घोड़े नचण लग पैंदे, कदे छालां मरवाउंदे, इस तरह दे कौतक करदे हन। बागे सुहावत भावत है, सो कहण लगे इसे तरह बड़े बड़े सोहणे कपड़िआं दे विच महाराज दे बराती जिहड़े ने ओह शोभा पा रहे हन। सावत चावत आवत, इसे तरह गुरमुखो हसदे हुए बड़े चाह दे नाल धन गुरु गोबिंद सिंह महाराज दे व्याह दे विच शामिल होए ना, जिन्ने भी सिख जिन्ने भी गुरमुख वो बड़े खुश हो के बड़े चाह दे नाल सतगुरां दे नाल आउंदे हन। चढ़े ओकन पै अवलोकत लोक, कहण लगे इसे तरह लोक जिहड़े ने उच्चियां उच्चियां थावां ते चढ़ के देखदे हन। प्रिया निज द्वारन द्वार खरी, कुछ माइयां बीबियां दरवाजे विच खड़ गईयां, कोई गली विच खड़ियां होईयां, कुछ जिहड़े झरोखे हुंदे ने रोशनदान घरां दे विच, ਉਹਨਾਂ ਵਿੱਚ ਖੜੀਆਂ ਹੋਈਆਂ ਸਤਿਗੁਰਾਂ ਨੂੰ ਆਉਂਦਿਆਂ ਹੋਇਆਂ ਦੇਖ ਰਹੀਆਂ ਹਨ। ਪਰ ਵਿੱਚ ਪ੍ਰਵੇਸ਼ ਭਏ ਕਲਗੀ ਧਰੋ, ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਡੋਲਾ ਲੈ ਕੇ ਮਾਤਾ ਸਾਹਿਬ ਮਾਤਾ ਜੀਤ ਕੌਰ ਜੀਆਂ ਨੂੰ ਨਾਲ ਲੈ ਕੇ ਆਨੰਦਪੁਰ ਸਾਹਿਬ ਦੇ ਵਿੱਚ ਆ ਕੇ ਪ੍ਰਵੇਸ਼ ਹੋਏ ਹਨ। ਹੀਰ ਬਾਜ਼ਾਰ ਬੁਲੰਦ ਗਰੀ, ਇਸ ਤਰ੍ਹਾਂ ਗਲੀਆਂ ਵਿੱਚ ਆਨੰਦਪੁਰ ਸਾਹਿਬ ਦੇ ਵਿੱਚ ਬਾਜ਼ਾਰਾਂ ਵਿੱਚ ਮਹਾਰਾਜ ਦੇ ਆਉਣ ਕਰਕੇ ਵਿਆਹ ਦਾ ਇਹ ਪੁਰਬ ਹੋਣ ਕਰਕੇ ਬਹੁਤ ਜ਼ਿਆਦਾ ਗਲੀਆਂ ਬਾਜ਼ਾਰਾਂ ਵਿੱਚ ਭੀੜ ਹੈ। ਗਲ ਫੂਲਨ ਅੰਜੁਲ ਕੋ ਭਰ ਕੇ, ਸੰਗਤਾਂ ਜਿਹੜੀਆਂ ਨੇ ਨਾ ਫੁੱਲਾਂ ਦੇ ਬੁੱਕ ਭਰ ਭਰ ਕੇ ਮਹਾਰਾਜ ਦੇ ਉੱਪਰ, ਮਹਾਰਾਜ ਦੇ ਬਰਾਤੀਆਂ ਦੇ ਉੱਪਰ, ਡੋਲੇ ਦੇ ਉੱਪਰ ਸੰਗਤਾਂ ਜਿਹੜੀਆਂ ਨੇ ਫੁੱਲਾਂ ਦੀ ਗੁਰਮੁਖੋ ਵਰਖਾ ਕਰ ਰਹੀਆਂ ਹਨ। ਉੱਪਰ ਗੇਰਤ ਮੋਦ ਭਰੀ, ਇਸ ਤਰ੍ਹਾਂ ਜਿਹੜੀਆਂ ਸੰਗਤਾਂ ਨੇ ਬੜੀ ਖੁਸ਼ੀ ਦੇ ਵਿੱਚ ਮਹਾਰਾਜ ਦੇ ਉੱਪਰ ਫੁੱਲਾਂ ਦੀ ਵਰਖਾ ਹੋ ਰਹੀ ਹੈ, ਐਸੀ ਮਹਾਰਾਜ ਜੀਆਂ ਦਾ ਸਵਾਗਤ ਇਹਨਾਂ ਸੰਗਤਾਂ ਨੇ ਆਨੰਦਪੁਰ ਸਾਹਿਬ ਦੀਆਂ ਨੇ ਕੀਤਾ ਹੈ। ਜਨ ਲਾਗ ਝੜੀ ਇਸ ਰੀਤ ਭਰੀ, ਕਹਿਣ ਲੱਗੇ ਵੀ ਜਿਵੇਂ ਝੜੀ ਲੱਗ ਜਾਂਦੀ ਹੈ ਨਾ, ਝੜੀ ਲਗਾਤਾਰ ਮੀਂਹ ਪੈਣਾ, ਕਹਿੰਦੇ ਫੁੱਲਾਂ ਦੀ ਝੜੀ ਲੱਗ ਗਈ ਹੈ ਲਗਾਤਾਰ। ਜਦੋਂ ਮਹਾਰਾਜ ਆਨੰਦਪੁਰ ਸਾਹਿਬ ਦੇ ਵਿੱਚ ਪ੍ਰਵੇਸ਼ ਹੋਏ ਉਦੋਂ ਤੋਂ ਹੀ ਫੁੱਲਾਂ ਦੀ ਡਾਢੀ ਵਰਖਾ ਸ਼ੁਰੂ ਹੋਈ ਹੈ। ਵਰਖਾ ਸੋ ਕਰੀ ਦੁੱਤ ਹੋਤ ਖਰੀ, ਇਸ ਤਰ੍ਹਾਂ ਮਹਾਰਾਜ ਜੀਆਂ ਦੀ ਗੁਰਮੁਖੋਂ ਬੜੀ ਸ਼ੋਭਾ ਹੋ ਰਹੀ ਹੈ, ਬੜੀ ਸ਼ੋਭਾ ਦੇ ਸਮੇਤ ਪਾਤਸ਼ਾਹ ਆ ਰਹੇ ਹਨ। ਦੋਹਰਾ ਇਮ ਬਰਾਤ ਪ੍ਰਵਿਸ਼ੀ ਸਕਲ ਰਤ ਹੈ ਬਹਿਲ ਸਮਾਜ, ਇਸ ਤਰ੍ਹਾਂ ਮਹਾਰਾਜ ਜੀਆਂ ਦੀ ਬਰਾਤ ਘੋੜਿਆਂ ਦੇ ਸਮੇਤ, ਬਲਦਾਂ ਦੇ ਸਮੇਤ, ਗੱਡਿਆਂ ਦੇ ਸਮੇਤ ਔਰ ਗੁਰਮੁਖੋ ਰਥਾਂ ਦੇ ਸਮੇਤ ਸਾਰੀ ਬਰਾਤ ਆਨੰਦਪੁਰ ਸਾਹਿਬ ਦੇ ਵਿੱਚ ਪਹੁੰਚੀ ਹੈ। ਮਹਿਦ ਆਨੰਦ ਆਨੰਦਪੁਰ ਕਿਰਪਾ ਪਾਏ ਮਹਾਰਾਜ, ਸਤਿਗੁਰਾਂ ਦੀ ਕਿਰਪਾ ਪਾ ਕੇ, ਬਖਸ਼ਿਸ਼ ਪਾ ਕੇ ਬੜੀਆਂ ਸੰਗਤਾਂ ਖੁਸ਼ ਨੇ, ਜਿਹੜੇ ਬਰਾਤੀ ਨਾਲ ਆ ਰਹੇ ਉਹ ਵੀ ਖੁਸ਼ ਨੇ, ਜਿਹੜੇ ਆਨੰਦਪੁਰ ਸਾਹਿਬ ਦੇ ਵਿੱਚ ਉਡੀਕਦੇ ਪਏ ਉਹ ਵੀ ਬੜੀ ਖੁਸ਼ੀ ਦੇ ਨਾਲ ਬੜੀ ਪ੍ਰਸੰਨਤਾ ਜ਼ਾਹਰ ਕਰਦੇ ਹਨ। ਬਾਦਤ ਡੋਰੇ ਅਗਰ ਸਭ ਪਾਤਸ਼ਾਹ ਦੂਲੋ ਚੰਦ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਆਨੰਦਪੁਰ ਸਾਹਿਬ ਦੇ ਵਿੱਚ ਆ ਕੇ ਕੁਹਾਰਾਂ ਨੂੰ ਆਖਿਆ ਵੀ ਤੁਸੀਂ ਡੋਲਾ ਲੈ ਕੇ ਅੱਗੇ ਅੱਗੇ ਚੱਲੋ, ਜਿਸ ਪਾਲਕੀ ਵਿੱਚ ਮਾਤਾ ਜੀਤੋ ਜੀ ਬੈਠੇ ਹੋਏ ਉਸ ਪਾਲਕੀ ਨੂੰ ਚੁੱਕਿਆ ਹੋਇਆ ਕੁਹਾਰਾਂ ਨੇ ਅਤੇ ਉਹਨਾਂ ਕੁਹਾਰਾਂ ਨੂੰ ਅੱਗੇ ਕਰ ਦਿੱਤਾ,
ਤੁਸੀਂ ਇਸ ਡੋਲੇ ਨੂੰ ਲੈ ਕੇ ਅੱਗੇ ਅੱਗੇ ਤੁਰੋ। ਮਹਾਰਾਜ ਮਗਰ ਮਗਰ ਘੋੜੇ ਦੇ ਉੱਪਰ ਚੜ੍ਹੇ ਹੋਏ ਸ਼ੋਭਾ ਪਾਉਂਦੇ ਹਨ। ਸਭ ਬਰਾਤ ਪਸ਼ਚਾਤ ਚੱਲ ਕਰਤ ਤੁਰੰਗਮ ਤੁੰਨ। ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਆਪਣੇ ਘੋੜੇ ਤੇ ਗੁਰਮੁਖੋ ਚੜ੍ਹੇ ਹੋਏ ਸਾਰੀ ਬਰਾਤ ਦੇ ਸਮੇਤ ਡੋਲੇ ਦੇ ਸਮੇਤ ਸੰਗਤਾਂ ਦੇ ਸਮੇਤ ਆਪਣੇ ਘਰ ਦੇ ਦਰਵਾਜ਼ੇ ਤੇ ਪਹੁੰਚੇ ਹਨ। ਦੋਹਰਾ ਗੁਜ਼ਰੀ ਹਿਰਦੈ ਪ੍ਰਮੋਦ ਧਰ ਚੌਂ ਕੁਦ ਨਰ ਗਨ ਨਾਰ। ਮਾਤਾ ਸਾਹਿਬ ਮਾਤਾ ਗੁਜ਼ਰੀ ਜੀ ਅੱਜ ਬੜੇ ਪ੍ਰਸੰਨ ਨੇ। ਹਰੇਕ ਮਾਂ ਨੂੰ ਖੁਸ਼ੀ ਹੁੰਦੀ ਹੈ ਨਾ ਜਦੋਂ ਪੁੱਤਰ ਦਾ ਵਿਆਹ ਹੁੰਦਾ ਹੈ। ਇਸੇ ਤਰ੍ਹਾਂ ਭਾਈ ਮਾਤਾ ਗੁਜ਼ਰੀ ਜੀਆਂ ਨੂੰ ਵੀ ਬੜੀ ਖੁਸ਼ੀ ਹੈ ਵੀ ਅੱਜ ਉਹਨਾਂ ਦਾ ਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਿਆਹ ਕਰਵਾ ਕੇ ਵਿਆਹ ਕਰਕੇ ਦਰ ਤੇ ਪਹੁੰਚੇ ਨੇ। ਸੋ ਹੁਣ ਸ਼ਗਨ ਜਿਹੜੇ ਨੇ ਵੈਦਿਕ ਰੀਤ ਅਤੇ ਇਸੇ ਤਰ੍ਹਾਂ ਲੌਕਿਕ ਰੀਤ ਦੇ ਮੁਤਾਬਕ ਜੋ ਵੀ ਸ਼ਗਨ ਨੇ ਉਹ ਮਾਤਾ ਜੀ ਮਨਾਉਣ ਵਾਸਤੇ ਤਿਆਰ ਹੋਏ ਹਨ। ਤਿਆਗ ਸਦਨ ਨਿਜ ਪੌਰ ਕੋ ਮਿਲੀ ਆਏ ਅਗਵਰ। ਅਤੇ ਮਾਤਾ ਜੀ ਆਪ ਵੀ ਘਰ ਦੇ ਦਰਵਾਜ਼ੇ ਤੋਂ ਬਾਹਰ ਆ ਗਿਆ ਮਾਤਾ ਗੁਜ਼ਰੀ ਜੀ। ਜਿੰਨੀਆਂ ਸੰਗਤਾਂ ਨੇ ਅਨੰਦਪੁਰ ਸਾਹਿਬ ਦੀਆਂ ਇਹ ਵੀ ਸਾਰੀਆਂ ਅੱਗੇ ਵਧੀਆਂ ਮਹਾਰਾਜ ਜੀਆਂ ਦੇ ਇਹ ਸ਼ਗਨ ਕਾਰਜ ਪੂਰੇ ਕਰਨ ਵਾਸਤੇ। ਚੌਬਈ ਵੱਡੇ ਗੁਰੰਜੈ ਥਾਨ ਸੁਹਾਵਨ। ਜਿਸ ਥਾਂ ਦੇ ਉੱਪਰ ਮਹਾਰਾਜ ਵੱਡੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਬੈਠ ਕੇ ਸੁਭਾ ਪਾਉਂਦੇ ਸਨ। ਚਾਹਤ ਹੈ ਤਹਿ ਮਾਤ ਟਿਕਾਵਨ। ਉੱਥੇ ਮੱਥਾ ਟਿਕਾਉਣਾ ਚਾਹੁੰਦੇ ਕਿਉਂਕਿ ਗੁਰੂ ਘਰ ਦੀ ਮਰਿਆਦਾ ਹੈ ਨਾ। ਸਤਿਗੁਰੂ ਵਿਆਹ ਕਰਵਾ ਕੇ ਆਏ, ਹੁਣ ਅਰਦਾਸ ਕਰਨੀ ਹੈ ਨਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ। ਫਿਰ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਬੈਠਦੇ ਸਨ ਸੰਗਤਾਂ ਵਿੱਚ ਆਸਣ ਲਾ ਕੇ, ਫਿਰ ਉੱਥੇ ਮਾਤਾ ਜੀ ਚਾਹੁੰਦੇ ਨੇ ਵੀ ਸਤਿਗੁਰੂ ਵੀ ਮੱਥਾ ਟੇਕਣ ਅਤੇ ਮਾਤਾ ਜੀਤ ਕੌਰ ਵੀ, ਮਾਤਾ ਜੀਤੋ ਜੀ ਵੀ ਉੱਥੇ ਮੱਥਾ ਟੇਕਣ। ਇਸ ਤਰ੍ਹਾਂ ਇਹ ਵਿਚਾਰ ਮਨ ਵਿੱਚ ਕਰਕੇ ਕਰ ਪ੍ਰੇਰਿਓ ਤੁਖੋ ਡੋਰਾ। ਮਾਤਾ ਜੀ ਨੇ ਆਪ ਅੱਗੇ ਹੋ ਕੇ ਸਿੱਖਾਂ ਨੂੰ ਆਖਿਆ ਭਾਈ ਇਸ ਡੋਲੇ ਨੂੰ ਇਸ ਤਰਫ ਨੂੰ ਲੈ ਚੱਲੋ ਜਿੱਥੇ ਮਹਾਰਾਜ ਬੈਠਦੇ ਸਨ। ਗੁਰਮੁਖੋ ਗੁਰਦੁਆਰਾ ਸੀਸਗੰਜ ਬਣਿਆ ਹੋਇਆ ਅਨੰਦਪੁਰ ਸਾਹਿਬ ਦੇ ਵਿੱਚ, ਜਿੱਥੇ ਮਹਾਰਾਜ ਜੀਆਂ ਦੇ ਸੀਸ ਦਾ ਸੰਸਕਾਰ ਕੀਤਾ ਗਿਆ। ਇਹਦੇ ਨਾਲ ਹੀ ਗੁਰਦੁਆਰਾ ਬਣਿਆ ਹੋਇਆ ਗੁਰੂ ਕੇ ਮਹਿਲ, ਇਹ ਮਹਾਰਾਜ ਦੇ ਰਹਿਣ ਦਾ ਘਰ ਸੀ। ਇੱਥੇ ਮਹਾਰਾਜ ਉਸ ਵੇਲੇ ਰਿਹਾ ਕਰਦੇ ਸਨ ਅਤੇ ਮਾਤਾ ਜੀਆਂ ਨੇ ਪ੍ਰੇਰਿਆ ਵੀ ਜਿੱਥੇ ਸਤਿਗੁਰੂ ਬੈਠ ਕੇ ਦੀਵਾਨ ਸਜਾਉਂਦੇ ਸਨ। ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ, ਇਹ ਉਹ ਜਗ੍ਹਾ ਜਿੱਥੇ ਮਹਾਰਾਜ ਨੇ ਖਾਲਸਾ ਪੰਥ ਸਾਜਿਆ ਸੀਗਾ। ਸੋ ਇਸ ਸਥਾਨ ਨੂੰ ਮਹਾਰਾਜ ਨੇ ਹਾਲੇ ਬਾਅਦ ਵਿੱਚ ਪ੍ਰਗਟ ਕੀਤਾ ਹੈ। ਪਹਿਲਾਂ ਮਹਾਰਾਜ ਨਿਵਾਸ ਜਿਹੜਾ ਨਾ ਗੁਰੂ ਕੇ ਮਹਿਲ ਗੁਰਦੁਆਰਾ ਅੱਜ ਵੀ ਆਪ ਦਰਸ਼ਨ ਕਰ ਸਕਦੇ ਹੋ। ਇੱਥੇ ਮਹਾਰਾਜ ਬੈਠਦੇ ਅਤੇ ਉਰਲੇ ਪਾਸੇ ਨਾਲ ਦੀਵਾਨ ਸਜਦੇ, ਜਿੱਥੇ ਮਹਾਰਾਜ ਗੁਰੂ ਤੇਗ ਬਹਾਦਰ ਪਾਤਸ਼ਾਹ ਬੈਠਦੇ ਉੱਥੇ ਦਰਸ਼ਨ ਕਰਨ ਵਾਸਤੇ ਪਹੁੰਚੇ ਹਨ। ਸਾਹਿਬ ਚੱਲੇ ਤੇ ਸਤਿਗੁਰੂ ਪਾਤਸ਼ਾਹ ਆਪ ਵੀ ਤੁਰ ਪਏ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਚੱਲੇ ਅਤੇ ਡੋਲਾ ਵੀ ਨਾਲ ਚੱਲਿਆ ਹੈ। ਮੋਹਰ ਬਰਾਤ ਚੱਲੀ ਪਸ਼ਚਾਤ ਅੱਗੇ ਅੱਗੇ ਮਹਾਰਾਜ ਮਾਤਾ ਗੁਜਰੀ ਜੀ ਜਾ ਰਹੇ ਨੇ, ਪਿੱਛੇ ਪਿੱਛੇ ਸਾਰੀ ਬਰਾਤ ਤੁਰੀ ਆਉਂਦੀ ਹੈ। ਮਨਾਵਨ ਕੇ ਸੁਖਦਾਤਾ। ਸਤਿਗੁਰਾਂ ਨੂੰ ਮਨਾਉਣ ਵਾਸਤੇ ਗੁਰਮੁਖੋ ਗੁਰੂ ਘਰ ਦੀ ਮਰਿਆਦਾ ਅੱਜ ਵੀ ਇਸੇ ਤਰ੍ਹਾਂ ਜਦੋਂ ਵਿਆਹ ਹੁੰਦੇ ਗੁਰਸਿੱਖਾਂ ਦੇ, ਵਿਆਹ ਤੋਂ ਬਾਅਦ ਵਿੱਚ ਗੁਰਦੁਆਰਾ ਸਾਹਿਬ ਆ ਕੇ ਮੱਥਾ ਟੇਕਿਆ ਜਾਂਦਾ, ਅਰਦਾਸ ਬੇਨਤੀ ਕਰਵਾਈ ਜਾਂਦੀ ਕੀਤੀ ਜਾਂਦੀ ਹੈ ਕਿ ਨਵਾਂ ਜੀ ਸਾਡੇ ਪਰਿਵਾਰ ਵਿੱਚ ਪ੍ਰਾਪਤ ਹੋਇਆ, ਸਾਨੂੰ ਖੁਸ਼ੀਆਂ ਦਾ ਸਮਾਂ ਮਹਾਰਾਜ ਬਖਸ਼ਿਸ਼ ਕਰਨ। ਇਹ ਗੁਰੂ ਘਰ ਦੀ ਰੀਤ ਮਰਿਆਦਾ ਗੁਰੂ ਕਾਲ ਤੋਂ ਚੱਲੀ ਆਉਂਦੀ ਹੈ ਸਤਿਗੁਰਾਂ ਦੇ ਅੱਗੇ ਅਰਦਾਸ ਕਰਨੀ। ਪਰ ਕੁਝ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਨਵੇਂ ਡੋਲੇ ਨੂੰ ਨਵੀਂ ਵਹੁਟੀ ਨੂੰ ਲਿਆ ਕੇ ਮੜੀਆਂ ਮਸਾਣਾਂ ਨੂੰ ਤੁਰ ਪੈਂਦੇ, ਮੜੀਆਂ ਮਸਾਣਾਂ 'ਤੇ ਜਾ ਕੇ ਉੱਥੇ ਦੀਵਾ ਵਗੈਰਾ ਜਗਾਉਣਾ, ਫਲ ਵਗੈਰਾ ਚੜ੍ਹਾਉਣੇ, ਜਾਂ ਕਈ ਪਖੰਡੀ ਸਾਧੂਆਂ 'ਤੇ ਜਾ ਕੇ ਚਰਨਾਂ 'ਤੇ ਮੱਥਾ ਟਿਕਾਉਣਾ, ਪੈਰਾਂ ਦੇ ਉੱਪਰ ਉਹਨਾਂ ਦੇ ਆਸ਼ੀਰਵਾਦ ਲੈਣੇ ਜਾਂ ਦੇਣੇ, ਇਹ ਮਨਮਤ ਇਹ ਪਖੰਡ ਹੈ, ਇਹ ਗੁਰਸਿੱਖ ਨੇ ਨਹੀਂ ਕਰਨਾ ਹੈ ਕਦੇ ਵਾਸਤੇ ਵੀ। ਮਹਾਰਾਜ ਕਹਿਣ ਲੱਗੇ ਗੁੜ ਮੜੀ ਮੱਟ ਭੂਲ ਨਾ ਮਾਨੈ। ਸਾਡਾ ਸਿੱਖ ਮੜੀ ਮਸਾਨ ਨੂੰ ਜਠੇਰਿਆਂ ਦੀ ਜਗ੍ਹਾ, ਦੁਆਬੇ ਦੇ ਵਿੱਚ ਬਹੁਤ ਜਗ੍ਹਾ ਐਸੀਆਂ ਬਣੀਆਂ ਉਹਨਾਂ ਨੂੰ ਜਠੇਰੇ ਕਿਹਾ ਜਾਂਦਾ। ਵੱਡੇ ਵਡੇਰੇ ਮਰ ਗਏ ਜਿੱਥੇ ਉਹਨਾਂ ਨੂੰ ਸੰਸਕਾਰ ਕੀਤਾ ਗਿਆ, ਉੱਥੇ ਚਾਰ ਇੱਟਾਂ ਲਾ ਕੇ ਅਤੇ ਉਹ ਆਖ ਦਿੱਤਾ ਇਹ ਸਾਡਾ ਜਠੇਰਾ ਹੈ। ਸਤਿਗੁਰਾਂ ਨੇ ਜਠੇਰੇ ਮੰਨਣੇ, ਇਹ ਮੜੀਆਂ ਮਸਾਣਾਂ ਮੰਨਣੀਆਂ, ਭੂਤ ਪ੍ਰੇਤ ਮੰਨਣੇ, ਇਹਨਾਂ ਸਾਰਿਆਂ ਕੰਮਾਂ ਤੋਂ ਖਾਲਸੇ ਨੂੰ ਵਰਜਿਤ ਕੀਤਾ, ਰੋਕਿਆ ਹੋਇਆ, ਇਹ ਕਰਮ ਨਹੀਂ ਕਰਨਾ ਕਦੇ ਵਾਸਤੇ ਖਾਲਸੇ ਨੇ। ਆਪਣਾ ਸਿਰ ਆਪਣੇ ਗੁਰੂ ਤੋਂ ਬਿਨਾਂ ਕਿਸੇ ਅੱਗੇ ਨਹੀਂ ਝੁਕਾਉਣਾ, ਇਹ ਮਹਾਰਾਜ ਦਾ ਹੁਕਮ ਹੈ ਸਾਰੇ ਖਾਲਸੇ ਨੂੰ, ਗੁਰੂ ਕੇ ਸਿੱਖ ਨੂੰ। ਇੱਕ ਵੇਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਹਜ਼ੂਰ ਸਾਹਿਬ ਨੂੰ ਜਾ ਰਹੇ, ਜਾਂਦਿਆਂ ਜਾਂਦਿਆਂ ਜਦੋਂ ਮਹਾਰਾਜ ਰਾਜਸਥਾਨ ਪਹੁੰਚੇ ਨਾ, ਇੱਥੇ ਮਹਾਰਾਜ ਸੁਖਮਨੀ ਸਾਹਿਬ ਦਾ ਪਾਠ ਕਰਦੇ ਪਏ ਸਨ। ਇਤਿਹਾਸਕਾਰਾਂ ਨੇ ਇਸ ਤਰ੍ਹਾਂ ਇਤਿਹਾਸ ਲਿਖਿਆ, ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋਏ ਹੱਥ ਵਿੱਚ ਮਹਾਰਾਜ ਨੇ ਤੀਰ ਫੜਿਆ ਹੋਇਆ। ਜਦੋਂ ਸੁਖਮਨੀ ਸਾਹਿਬ ਦਾ ਪਾਠ ਸੰਪੂਰਨ ਹੋਇਆ ਨਾ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਮਹਾਰਾਜ ਪੜ੍ਹਦੇ ਪਏ ਅਤੇ ਪੜ੍ਹਦਿਆਂ ਪੜ੍ਹਦਿਆਂ ਪਾਠ ਨੂੰ ਕੀਤਾ ਸੰਪੂਰਨ, ਨਾਨਕ ਇਹ ਗੁਣ ਨਾਮ ਸੁਖਮਨੀ, ਇਹ ਬਚਨ ਮਹਾਰਾਜ ਨੇ ਆਖਿਆ ਅਤੇ ਆਪਣੇ ਹੱਥ ਵਿੱਚ ਤੀਰ ਫੜਿਆ ਹੋਇਆ। ਮਹਾਰਾਜ ਨੇ ਫਿਰ ਸੀਸ ਝੁਕਾਇਆ, ਉਸ ਵੇਲੇ ਫਤਿਹ ਸਾਂਝੀ ਕੀਤੀ ਵੀ ਗੁਰਬਾਣੀ ਦੇ ਪਾਠ ਦਾ ਭੋਗ ਪਾਇਆ।
हुण महाराज ते अपने ध्यान विच ये काम करदे पए सामने कहिंदे भी एक मड़ी बनी हुई दादू दी मड़ी बनी हुई सी वो पहला तो कवर किते बनी होवेगी। खालसे दी निगाह पै गई भी महाराज ने वो मड़ी दे वल नूं अपना सीस झुकाया ते महाराज ने खालसे नूं गुरमुखो सुतंत्र किया भी तुसीं सुतंत्र हो याद हो जिथे कोई गलती करदा है भावें गुरु ही क्यों ना होवे तुसीं पुछ सकदे हो। ऐसा महाराज ने यह सानू रूह बख्शिश किया शान बख्शिश की ऐसे हक बख्शिश किए ताई आख्या ना खालसा मेरो रूप है खास खालसे मैं हूँ करो निवास। सो जदों महाराज ने एक कार्य किया तो सिंघां ने पूछ ही लिया कह लगे महाराज सानू आख दियो भी जिथे मड़ी मसान होवे सिर नहीं झुकाई दा आपने झुका दिता आप ते गुरु ये की किया। महाराज कहिंदे किथे आ मड़ी कहिंदे जी ओ सामने बनी है तुसी उधर नूं अपना सीस झुकाया। महाराज कहन लगे नहीं भाई असी सुखमनी साहब का पाठ करते पए सी पाठ संपूर्ण होया असी ते अकाल पुरख नूं हाजर नाजर जान के हथ विच असी शस्त्र फड़िया तीर फड़िया होया असी ते अपने तीर नूं नमस्कार की है परमात्मा नूं नमस्कार करते पए चलो फिर भी तुहाडे मन विच जे इह गल आ गई है असी फिर भी तुहाडे कोलों तनखाह लवाउण वास्ते तैयार हाँ सानूं तनखाह ला दिओ भाई जे तुसी जानदे हो भी साडे कोलों गलती होई है सानू तनखाह ला दिओ असी बड़े खुश हाँ अज ये तुहाडी गल सुन के भी तुसी साडे दसे हुए रस्ते दे उपर चलदे पए हो तुहानू ये ज्ञान ध्यान ये सूझी मिल गई है भी मड़ी मसान दे अगे सिर नहीं झुकाउणा तुसी सानू अज रोकिया भावें कि असी नमस्कार नहीं कीती है पर फिर भी तुहाडी ये गल सुन के सानू खुशी होई है सानू तनखाह लाओ भाई की लाउंदे हो पंथ जो चाहे वह कर सकता है। उस वेले पांच सिंह फिर कट्ठे हो गए पंजां ने जदों सलाह की थी, ते एक जना बोलिया कहन लगा महाराज कोल वाधू माया 500 रुपया डन लाओ महाराज जिया। उस वेले 500 बड़ी वड्डी रकम है 500 रुपया आपां लईए महाराज तो खुला कड़ा प्रसाद लंगर प्रसादे बगन बनगे आपां छकांगे। दूजे ने सलाह दी कहन लगे महाराज ते 500 दे देणगे जदों कल नूं आपणे तो गलती होगी ते आपां ते 500 सारा घर बार वेच के भी पूरा नहीं कर पाउणा इन्नी कु तनखाह लाईए भी कल नूं आपां वी जे गलती होवे असीं वी दे सकीए। फिर उन्हां ने सलाह मशवरा करके महाराज जी नूं आख्या महाराज 125 रुपया तनखाह बनदी है सो ये आप जी इत्थे लंगरां दे विच माया अर्पण करो। महाराज सुन के बचन हस पै कहन लगे पहले सिख दे मूहों 500 रुपया निकलिया सी असी 500 रुपया ही देवांगे चलो ये तुसीं चंगी विचार कीती है भी अगे खालसे नूं भी इस तरह ये माया भेट करनी पवेगी ते एडा वड्डा ना आपां ये जुर्माना भरीए कि सानू बाद विच देना औखा हो जावे। ये तुहाडी दलील विचार असी सुन ली है बड़ा चंगा तुसीं ये जिहड़ा है फैसला सुनाया है। फिर महाराज ने खजाने विचों माया दे के उस वेले उत्थे बहुता खुला कड़ा प्रसाद और गुरु के लंगरां दे विच माया पाई और महाराज बड़े खुश होए भी साडा खालसा इस वेले पूरा ये चढ़दी कला दे विच है पूरा होशियार है भी मड़ी मसान नूं नहीं मनना ते नहीं मनना जे कोई मनदा ते उहनूं तनखाह लाई जावे ते गुरमुखो आपां उस गुरु दे सिख हाँ ये सानू महाराज ने केस बख्शिश किते सिखी बख्शिश की है अमृत बख्शिश किया और सारियां तों वड्डा अपना नाम महाराज ने सानू बख्शिया है असी गुरु का खालसा हाँ इस करके इस बचन नूं हमेशा चेते रखना है अपने बच्चे नूं बच्ची नूं नौं नूं धी नूं जवाई नूं लै के कदे भी मड़ियां मसाणां ते जा के दीवा जगाउणा जठेरे पूजने भूतां प्रेतां दी पूजा कबरां दी पूजा ये कदे भी खालसे ने बिल्कुल वास्ते नहीं करनी है ये अपने गुरु का यह बचन चेते रखना सारी उम्र जिंदगी दे विच आप भी नहीं करना और अपने परिवारक मैंबरां नूं मजबूर भी नहीं करना है इन्हां बचनां दे उपर पूरे का पूरा पहरा देना है सतगुरु रहमत कर देंदे बख्शिश कर देंदे। सो जदों आए महाराज साहब जी डोला लैके बरात लैके वापस आ गए उस वेले माता गुजरी जिया ने आख्या भी अपने पिता के स्थान पर हुण धन गुरु तेग बहादुर पातशाह महाराज जी गुरु नानक देव पातशाह जी नौवीं थान से गुरता गद्दी के मालिक ने चलो आपां उन्हां दी जगह पर चल के नमस्कार करके अरदास करिए सतगुरां कोलों खुशियां लईए। ये परंपरा अज भी सिख घराणियां विच जदों विआह हुंदा है तो नौं नूं लै के सो गुरुद्वारे साहब आया जांदा मत्था टेकिया जांदा अरदास करवाई जांदी ये साडे सतगुरां दा हुक्म है इस नूं मंनना है पर गुरु नूं छड के एवें पखंडियां दे डेरियां विच जाके उन्हां दे जाके पैरां दे उपर सिर रखना उन्हां दे कोलों लाचियां धागे लैणे जां ये मड़ी मसान ये बिल्कुल महाराज ने बंद करवाया और इहदे तों आपां बिल्कुल ये जिहड़ा है पैरा
ਚੜ੍ਹਦੀ ਕਲਾ ਦੇ ਵਿੱਚ ਦੇਣਾ ਹੈ ਔਰ ਰੱਖਣਾ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਹਨ। ਮੋਦਕ ਥਾਰ ਲਿਆਏ ਸਮੁੰਦਾਏ, ਮਾਤਾ ਸਾਹਿਬ ਜੀ ਥਾਲ ਦੇ ਵਿੱਚ ਨਾ ਲੱਡੂ ਰੱਖ ਕੇ ਲੈ ਕੇ ਆਏ, ਕਿਉਂਕਿ ਖੁਸ਼ੀ ਦੇ ਸਮੇਂ ਵਿੱਚ ਮਿੱਠਾ ਜਿਹੜਾ ਨਾ ਉਹ ਵਰਤਾਇਆ ਜਾਵੇ, ਸੰਗਤ ਵਿੱਚ ਮਿੱਠਾ ਪ੍ਰਸ਼ਾਦ। ਮਾਤਾ ਗੁਜਰੀ ਜੀ ਉਸ ਵੇਲੇ ਆਪਣੀ ਨੂੰਹ ਨੂੰ ਨਾਲ ਲੈ ਕੇ ਮੱਥਾ ਟਿਕਾਉਣਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਥਾਨ ਤੇ ਥਾਲ ਦੇ ਵਿੱਚ ਲੱਡੂ ਪਾ ਕੇ ਲੈ ਕੇ ਆਏ ਹਨ। ਜਾਏ ਅਗਰ ਦਰਬਾਰ ਟਿਕਾਏ, ਜਿੱਥੇ ਮਹਾਰਾਜ ਦਰਬਾਰ ਸਜਾਉਂਦੇ ਸਨ ਉੱਥੇ ਜਾ ਕੇ ਸਭ ਕੁਝ ਰੱਖਿਆ ਹੈ। ਕਲਗੀ ਧਰ ਉਤਰੇ ਤਤਕਾਲ, ਸਤਿਗੁਰੂ ਕਲਗੀ ਧਰ ਪਾਤਸ਼ਾਹ ਮਹਾਰਾਜ ਘੋੜੇ ਤੋਂ ਥੱਲੇ ਉਤਰੇ ਹਨ। ਦੁਲਹਨ ਸੰਗ ਮਿਲੀ ਗਨਬਾਲਾ, ਇਸੇ ਤਰ੍ਹਾਂ ਫਿਰ ਮਾਤਾ ਜੀਤੋ ਜੀਆਂ ਨੂੰ ਵੀ ਉਸ ਡੋਲੇ ਦੇ ਵਿੱਚੋਂ ਉਸ ਪਾਲਕੀ ਦੇ ਵਿੱਚੋਂ ਥੱਲੇ ਉਤਾਰਿਆ ਗਿਆ ਅਤੇ ਮਾਈਆਂ ਬੀਬੀਆਂ ਅੱਗੇ ਹੋ ਕੇ ਮਾਤਾ ਜੀਤੋ ਜੀਆਂ ਨੂੰ ਨਾਲ ਲੈ ਕੇ ਚੱਲੇ ਹਨ। ਸ਼੍ਰੀ ਦਰਬਾਰ ਅਗਾਰੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਬੈਠਦੇ, ਉੱਥੇ ਜਾ ਕੇ ਧੰਨ ਗੁਰੂ ਗੋਬਿੰਦ ਸਿੰਘ ਅਤੇ ਮਾਤਾ ਜੀਤੋ ਜੀ ਪਹੁੰਚੇ ਹਨ। ਖੜੇ ਹੋਏ ਅਰਦਾਸ ਉਚਾਰੇ, ਗੁਰਮੁਖੋ ਖੜੇ ਹੋ ਕੇ ਫਿਰ ਅਰਦਾਸ ਕੀਤੀ ਹੈ। ਗੁਰੂ ਘਰ ਦੇ ਵਿੱਚ ਸਭ ਤੋਂ ਵੱਡੀ ਦਾਤ, ਸਭ ਤੋਂ ਵੱਡੀ ਵਸਤੂ, ਸਭ ਤੋਂ ਵੱਡੀ ਤਾਕਤ ਅਰਦਾਸ ਹੀ ਹੈ ਸਿੱਖ ਦੇ ਕੋਲ। ਜਿਹੜੀ ਅਰਦਾਸ ਜਿਹੜੀ ਹੈ ਸਿੱਖ ਦੀ, ਉਹ ਲੋਕ ਪ੍ਰਲੋਕ ਦਾ ਭਲਾ ਕਰ ਦਿੰਦੀ। ਐਸੀਆਂ ਵੱਡੀਆਂ ਦਾਤਾਂ ਅਰਦਾਸ ਵਿੱਚ ਮਹਾਰਾਜ ਨੇ ਬਖਸ਼ੀਆਂ ਹਨ। ਚਾਰ ਪੰਜ ਗੁਰ ਕੋਲੇ ਨਾਮੋ, ਸੋ ਕਹਿਣ ਲੱਗੇ ਚਾਰ ਅਤੇ ਪੰਜ ਨੌਂ ਹੁੰਦਾ ਹੈ, ਇੱਥੇ ਸਿੱਧਾ ਨੌਂ ਨਹੀਂ ਲਿਖਿਆ। ਭਾਈ ਸਾਹਿਬ ਨੇ ਜਿਹਨੇ ਦੋ ਸ਼ਬਦ ਲਿਖੇ ਚਾਰ ਔਰ ਪਲੱਸ ਪੰਜ ਨੌਂ, ਗੁਰੂ ਸਾਹਿਬ ਪਹਿਲੇ ਗੁਰੂ ਤੋਂ ਲੈ ਕੇ ਨਵੇਂ ਗੁਰੂ ਤੱਕ ਗੁਰੂ ਪਾਤਸ਼ਾਹ ਦਾ ਨਾਮ ਲੈ ਕੇ ਫਿਰ ਅਰਦਾਸ ਬੇਨਤੀ ਕੀਤੀ ਹੈ। ਬੋਲੋ ਵਾਹਿਗੁਰੂ ਸੁਖਤਾ, ਨਾਲ ਨਾਲ ਸੰਗਤ ਨੂੰ ਬੁਲਾਇਆ ਜਾਂਦਾ, ਗੁਰੂ ਕੀ ਸੰਗਤ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਆਪਾਂ ਅਰਦਾਸ ਕਰਦੇ ਨਾ ਅਤੇ ਸੰਗਤਾਂ ਕਈ ਵਾਰੀ ਉਸ ਵੇਲੇ ਢਿੱਲੇ ਪਹਿਰੇ ਵਿੱਚ ਬੋਲਦੀਆਂ, ਹੌਲੀ ਜਿਹਾ ਮੂੰਹ ਦੇ ਵਿੱਚ। ਇਹ ਵਾਹਿਗੁਰੂ ਗੁਰਮੰਤਰ ਹੈ, ਇਹ ਗੁਰੂ ਦਾ ਦਿੱਤਾ ਮੰਤਰ ਹੈ ਵਾਹਿਗੁਰੂ ਭਾਈ। ਇਹ ਚਾਰ ਯੁੱਗਾਂ ਦਾ ਜਾਪ ਬਖਸ਼ਿਆ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ। ਇਹ ਵਾਹਿਗੁਰੂ ਮੰਤਰ ਗੁਰੂ ਨਾਨਕ ਸਾਹਿਬ ਤੋਂ ਸਾਨੂੰ ਮਿਲਿਆ। ਜੇ ਕੋਈ ਪੁੱਛ ਲਵੇ ਜਾਂ ਸਾਡੀ ਆਪਣੀ ਜਾਣਕਾਰੀ ਵਾਸਤੇ, ਇਹ ਵਾਹਿਗੁਰੂ ਮੰਤਰ ਗੁਰੂ ਨਾਨਕ ਸਾਹਿਬ ਨੇ ਦਿੱਤਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਮੁੱਖ ਦੇ ਵਿੱਚੋਂ ਜਿਹੜਾ ਸਭ ਤੋਂ ਪਹਿਲਾ ਸ਼ਬਦ ਨਿਕਲਿਆ ਨਾ ਇਸ ਦੁਨੀਆਂ 'ਤੇ ਆ ਕੇ, ਜਦੋਂ ਮਹਾਰਾਜ ਨੇ ਅਵਤਾਰ ਲਿਆ, ਜਦੋਂ ਇਸ ਦੁਨੀਆਂ ਵਿੱਚ ਮਹਾਰਾਜ ਆਏ, ਸਭ ਤੋਂ ਪਹਿਲਾਂ ਜਿਹੜਾ ਬਚਨ ਮਹਾਰਾਜ ਦੇ ਮੁੱਖੋਂ ਨਿਕਲਿਆ ਉਹ ਮਹਾਰਾਜ ਨੇ ਆਖਿਆ ਸੀ ਵਾਹਿਗੁਰੂ। ਇਹ ਵਾਹਿਗੁਰੂ ਮੰਤਰ ਸਾਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਹੈ। ਅਰਦਾਸ ਵਿੱਚ ਤਾਂ ਇਹ ਮੰਤਰ ਵਾਰ ਵਾਰ ਜਪਾਇਆ ਜਾਂਦਾ ਹੈ। ਇਹ ਗੁਰਮੁਖੋ ਚਾਰ ਯੁੱਗਾਂ ਦਾ ਜਾਪ ਹੈ, ਚਾਰ ਯੁੱਗਾਂ ਦੇ ਚਾਰ ਅੱਖਰ ਲੈ ਕੇ ਮਹਾਰਾਜ ਨੇ ਵਾਹਿਗੁਰੂ ਮੰਤਰ ਬਣਾਇਆ ਹੈ। ਵਾਹੇ ਨਾਮ ਗੁਰਮੁਖੋ ਅਚਰਜ ਕਰਨ ਦਾ ਹੈ। ਵਾਹਿਗੁਰੂ ਮੰਤਰ ਦੇ ਅਰਥ ਕੀ ਬਣਦੇ ਨੇ, ਮਤਲਬ ਕੀ ਬਣਦਾ, ਭਾਵ ਕੀ ਬਣਦਾ, ਇਹ ਸਾਨੂੰ ਪਤਾ ਹੋਣਾ ਚਾਹੀਦਾ। ਵਾਹੇ ਜਿਹੜੇ ਪਹਿਲੇ ਦੋ ਸ਼ਬਦ ਨੇ, ਵਾਹੇ ਨਾਮ ਹੈ ਅਚਰਜ ਤਾਈ ਦਾ, ਉਹ ਪਰਮਾਤਮਾ ਇੰਨਾ ਅਚਰਜ ਹੈ, ਉਹਦੀ ਵਡਿਆਈ ਦੇ ਵਿੱਚ ਕਿਸੇ ਦੇ ਕੋਲ ਕੋਈ ਸ਼ਬਦ ਹੈ ਹੀ ਨਹੀਂ। ਸਾਡੇ ਕੋਲ ਕਿੰਨਾ ਵੀ ਸੋਹਣਾ ਕੋਈ ਵਿਅਕਤੀ ਆ ਜਾਵੇ, ਅਸੀਂ ਉਹਦੀ ਸੁੰਦਰਤਾਈ ਦਾ ਸ਼ਬਦਾਂ ਵਿੱਚ ਵਰਣਨ ਕਰੀਦਾ ਹੈ। ਇਹ ਬੜਾ ਲੰਮਾ ਸੋਹਣਾ, ਜਵਾਨ, ਗੋਰਾ, ਨੈਨਕ, ਤਿੱਖੇ, ਕਈ ਕੁਝ ਅਸੀਂ ਕਹਿੰਦੇ ਹਾਂ, ਪਰ ਪਰਮਾਤਮਾ ਦਾ ਸਰੂਪ ਇਹੋ ਜਿਹਾ ਹੈ, ਉਹਦੇ ਵਾਸਤੇ ਸ਼ਬਦ ਹੀ ਨਹੀਂ ਕੋਈ ਬਣਿਆ। ਕੋਈ ਸ਼ਬਦ ਕਹੀਏ ਵੀ ਉਹ ਪਰਮਾਤਮਾ ਕਿਹੋ ਜਿਹਾ ਹੈ, ਉਹਨੂੰ ਵੇਖ ਕੇ ਤਾਂ ਕੇਵਲ ਇੱਕੋ ਗੱਲ ਹੀ ਨਿਕਲਦੀ ਹੈ, ਵਾਹ ਕਿਤਨਾ ਸੁੰਦਰ ਹੈ, ਕਿੰਨਾ ਸੋਹਣਾ ਹੈ ਪਰਮਾਤਮਾ। ਜਿਹੜਾ ਇੰਨਾ ਸੋਹਣਾ ਜਿਹਦੇ ਵਾਸਤੇ ਕੋਈ ਸ਼ਬਦ ਨਾ ਹੋਵੇ, ਉਸਨੂੰ ਆਖਿਆ ਜਾਂਦਾ ਵਾਹੇ, ਉਸਨੂੰ ਕਿਹਾ ਜਾਂਦਾ ਵਾਹ। ਕਹਿਣ ਲੱਗੇ ਇਹ ਸ਼ਬਦ ਪਰਮਾਤਮਾ ਵਾਸਤੇ ਹੈ। ਵਾਹੇ ਨਾਮ ਅਚਰਜ ਕੋ ਹੋਈ, ਕਿਸੇ ਵਿਦਵਾਨ ਨੇ ਲਿਖਿਆ, ਜਿਹੜਾ ਹੈਰਾਨ ਕਰ ਦੇਵੇ ਪਰਮਾਤਮਾ, ਐਸੇ ਕੌਤਕ ਕਰਕੇ, ਐਸਾ ਦਰਸ਼ਨ ਦੇ ਕੇ ਜਿਹੜਾ ਪਰਮਾਤਮਾ ਹੈਰਾਨ ਕਰੇ, ਉਸਨੂੰ ਆਖਿਆ ਜਾਂਦਾ ਵਾਹੇ। ਅਤੇ ਅੱਗੇ ਸ਼ਬਦ ਆ ਗਿਆ ਗੁਰੂ, ਗੁਰਮੁਖੋ ਗੋ ਨਾਮ ਹਨੇਰੇ ਦਾ ਹੈ, ਰੂ ਨਾਮ ਹੈ ਪ੍ਰਕਾਸ਼ ਦਾ, ਜਿਹੜਾ ਸਾਡੇ ਮਨ ਦੇ ਵਿੱਚੋਂ ਹਨੇਰਾ ਦੂਰ ਕਰਕੇ ਗਿਆਨ ਦਾ ਪ੍ਰਕਾਸ਼ ਕਰੇ। ਸਾਡੇ ਮਨ ਵਿੱਚ ਹਨੇਰਾ ਪਿਆ ਹੋਇਆ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ, ਸਾਡੇ ਮਨ ਵਿੱਚ ਅਗਿਆਨਤਾ, ਮਨਮੁਖਤਾਈ, ਮਾੜੇ ਕੁਕਰਮ, ਇਹ ਹਨੇਰਾ ਹੈ ਸਾਡੇ ਅੰਦਰ। ਅਤੇ ਇਸ ਹਨੇਰੇ ਨੂੰ ਦੂਰ ਕਰਕੇ ਜਿਹੜਾ ਅੰਦਰ ਪ੍ਰਕਾਸ਼ ਕਰ ਦੇਵੇ, ਉਹਨੂੰ ਕਿਹਾ ਜਾਂਦਾ ਗੁਰੂ। ਗੋ ਨਾਮ ਹਨੇਰੇ ਦਾ, ਰੂ ਨਾਮ ਪ੍ਰਕਾਸ਼ ਦਾ, ਗਿਆਨ ਅੰਜਨ ਗੁਰਦੀਆ, ਅਗਿਆਨ ਅੰਧੇਰ ਬਨਾਸ, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ਼। ਸੰਤ ਕੌਣ ਹੈ? ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ, ਜਿਹੜੇ ਹਿਰਦੇ ਵਿੱਚ ਪ੍ਰਕਾਸ਼ ਕਰਦੇ, ਇਸ ਨੂੰ ਕਿਹਾ ਜਾਂਦਾ ਵਾਹਿਗੁਰੂ। ਸੋ ਇਹ ਸ਼ਬਦ ਗੁਰੂ ਨਾਨਕ ਦੇਵ ਮਹਾਰਾਜ ਨੇ ਸਾਨੂੰ ਬਖਸ਼ਿਆ, ਤਾਂ ਆਪਾਂ ਅਰਦਾਸ ਦੇ ਵਿੱਚ ਇਸ ਸ਼ਬਦ ਦਾ ਜਾਪ ਜਿਹੜਾ ਹੈ ਕਰਦੇ ਹਾਂ। ਔਰ ਇਹ ਜਿਹੜਾ ਸ਼ਬਦ ਹੈ,
ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਆਇਆ। ਕਈ ਵਾਰੀ ਕਈਆਂ ਦੇ ਮਨ ਵਿੱਚ ਸ਼ੰਕਾ ਆ ਜਾਂਦਾ ਵੀ ਇਹ ਸ਼ਬਦ ਲਿਖਿਆ ਕਿੱਥੇ ਆ ਵਾਹਿਗੁਰੂ, ਅਸੀਂ ਤਾਂ ਉਹ ਚੀਜ਼ ਮੰਨਦੇ ਹਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੋਵੇ। ਇਹ ਸ਼ਬਦ ਨੂੰ ਮਹਾਰਾਜ ਨੇ ਲਿਖਿਆ ਵਾਹਿਗੁਰੂ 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 ਵਾਹੇ ਜੀਓ, ਇਹ ਲਿਖਿਆ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇਸ ਕਰਕੇ ਇਹ ਸ਼ਬਦ ਸਾਨੂੰ ਸਤਿਗੁਰਾਂ ਨੇ ਮੰਤਰ ਰੂਪ ਦੇ ਵਿੱਚ ਬਖਸ਼ਿਸ਼ ਕੀਤਾ ਹੈ। ਇਸ ਗੁਰਸਿੱਖ ਨੂੰ ਆਪਾਂ ਨੂੰ ਜਪਣਾ ਚਾਹੀਦਾ ਵੱਧ ਤੋਂ ਵੱਧ, ਸਾਸ ਸਾਸ ਸਿਮਰੋ ਗੋਬਿੰਦ, ਇਹਦਾ ਸਵਾਸ ਸਵਾਸ ਜਾਪ ਕਰਨਾ ਚਾਹੀਦਾ। ਰੋ ਵਿਚਾਰ ਅਰਦਾਸ ਹੋਈ ਹੈ, ਵਾਹਿਗੁਰੂ ਮੰਤਰ ਦਾ ਜਾਪ ਹੁੰਦਾ ਹੈ। ਪਾਨ ਗ੍ਰਹਿਣ ਕਲਗੀਧਰ ਹੋਆ, ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਨੇ ਉਸ ਵੇਲੇ ਕਹਿਣ ਲੱਗੇ ਵੀ ਮਹਾਰਾਜ ਸਾਹਿਬ ਜੀਆਂ ਦਾ ਇਹ ਵਿਆਹ ਦਾ ਕਾਰਜ ਪੂਰਾ ਹੋਇਆ ਹੈ। ਪਾਨ ਆਪਕੋ ਦਰਸ਼ਨ ਜੋ ਵਾ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਅਰਦਾਸ ਬੇਨਤੀ ਇਹ ਕਰਵਾਈ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਓ, ਆਪ ਜੀਆਂ ਦੇ ਸਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਅੱਜ ਵਿਆਹ ਹੋਇਆ, ਆਪ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਆ ਕੇ ਅੱਜ ਦਰਸ਼ਨਾਂ ਨੂੰ ਪ੍ਰਾਪਤ ਹੋਏ ਹਨ। ਅੰਗ ਸੰਗ ਨਿਤ ਰਹੋ ਸਹਾਇ, ਮਹਾਰਾਜ ਜੀ ਆਪਣੇ ਪੁੱਤਰ ਦੇ ਖਾਲਸੇ ਦੇ ਸਦਾ ਹੀ ਅੰਗ ਸੰਗ ਆਪ ਜੀ ਨੇ ਰਹਿਣਾ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਨੌ ਗੁਰੂ ਸਾਹਿਬਾਨ ਐਸੀ ਕਿਰਪਾ ਕਰਨ, ਇਹ ਅਰਦਾਸ ਹੁੰਦੀ ਹੈ। ਮੰਗਲਦਾਇਕ ਸਹਿਜ ਸੁਭਾਇ, ਮੰਗਲਦਾਇਕ ਆਪ ਜੀ ਨੇ ਹੋਣਾ, ਮੰਗਲ ਨਾਮ ਗੁਰਮੁਖੂ ਖੁਸ਼ੀ ਦਾ ਹੀ ਹੈ ਵੀ ਖੁਸ਼ੀਆਂ ਦੇਣੀਆਂ, ਅਤੇ ਇਸੇ ਤਰ੍ਹਾਂ ਆਪ ਜੀਆਂ ਨੇ ਸਹਿਜ ਅਵਸਥਾ ਸ਼ਾਂਤੀ ਸੁੱਖ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਬੰਸ ਵਿਧਾਇਕ ਸਭ ਜਨਾਇਕ, ਨਾਲ ਇਹ ਵੀ ਬੇਨਤੀ ਕੀਤੀ ਗੁਰੂ ਨਾਨਕ ਦੇ ਪਾਤਸ਼ਾਹ, ਬੰਸ ਅੱਗੇ ਵਧੇ ਅੱਗੇ ਸੰਤਾਨ ਦੀ ਪ੍ਰਾਪਤੀ ਹੋਵੇ, ਆਪ ਜੀਆਂ ਨੇ ਦਾਤ ਬਖਸ਼ਿਸ਼ ਕਰਨੇ। ਸਦਾ ਵਿਘਨ ਕੇ ਉਗਨ ਘਾਏ, ਸਤਿਗੁਰੂ ਪਾਤਸ਼ਾਹ ਜੀ ਆਪ ਜੀ ਸਦਾ ਵਿਘਨਾਂ ਦੇ ਦੁੱਖਾਂ ਦੇ ਨਾਸ ਕਰਨ ਵਾਲੇ ਹੋ। ਇਤਿਆਦਿ ਕਹਿ ਬਿਨੈ ਮਹਾਨੀ, ਇਹ ਸਾਰੀਆਂ ਬੇਨਤੀਆਂ ਉੱਥੇ ਅਰਦਾਸ ਕੀਤੀ। ਅਰਦਾਸ ਦੇ ਵਿੱਚ ਸ਼ਬਦ ਤੇ ਕਈ ਵਰਤੇ ਗਏ ਪਰ ਆਪਾਂ ਕੇਵਲ ਦੋ ਚਾਰ ਸ਼ਬਦਾਂ ਨੂੰ ਵਰਤਿਆ ਹੈ। ਕਹਿੰਦੇ ਇਸ ਤਰ੍ਹਾਂ ਅਰਦਾਸ ਹੋਈ ਹੈ, ਤੀਨ ਪ੍ਰਣਾਮ ਜੋਰ ਜੁਗ ਪਾਣੇ, ਫਿਰ ਸਾਰਿਆਂ ਨੇ ਦੋਨੇ ਹੱਥ ਜੋੜ ਕੇ ਨਮਸਕਾਰ ਕੀਤੀ ਹੈ। ਅੱਜ ਜਦੋਂ ਆਪ ਜੀ ਗੁਰੂ ਦਰਬਾਰ ਵਿੱਚ ਆਉਂਦੇ, ਉਹਨੂੰ ਮੱਥਾ ਟੇਕ ਕੇ ਦੋਨੇ ਹੱਥ ਜੋੜ ਕੇ ਸਤਿਗੁਰਾਂ ਦੇ ਸਾਹਮਣੇ ਆਪਣੇ ਮਨ ਦੀ ਭਾਵਨਾ ਦੇ ਨਾਲ, ਸ਼ਰਧਾ ਭਰੋਸੇ ਦੇ ਨਾਲ ਅਰਦਾਸ ਕਰਿਆ ਕਰ। ਗੁਰੂ ਕਿਹਾ ਸਿੱਖਾ, ਦੋਏ ਕਰ ਜੋੜ ਕਰੋ ਅਰਦਾਸ, ਸੋ ਤੁਦ ਭਾਵੈ ਤਾਂ ਆਣੇ ਰਾਸ। ਇਹ ਬਚਨ ਨੇ ਗੁਰਬਾਣੀ ਦੇ, ਦੋਨੇ ਹੱਥ ਜੋੜ ਕੇ ਅਰਦਾਸ ਹੋਵੇ। ਜਦੋਂ ਮਹਾਰਾਜ ਦੇ ਚਰਨਾਂ 'ਤੇ ਮੱਥਾ ਟੇਕਣਾ, ਤੇਰੇ ਦੋਨੇ ਹੱਥ ਸਿੱਧੇ ਥੱਲੇ ਲੱਗਣ ਧਰਤੀ 'ਤੇ ਆ ਕੇ, ਤੇਰੀ ਭਾਵਨਾ ਇਹ ਹੋਵੇ ਕਿ ਮਹਾਰਾਜ ਦੇ ਚਰਨ ਨੇ ਸਾਹਮਣੇ ਅਤੇ ਮੈਂ ਆਪਣੇ ਹੱਥਾਂ ਨਾਲ ਫੜੇ ਹੋਏ ਨੇ, ਇਹ ਭਾਵਨਾ ਹੋਵੇ। ਮੈਂ ਮਹਾਰਾਜ ਦੇ ਦੋਨਾਂ ਚਰਨਾਂ ਦੇ ਵਿਚਕਾਰ ਆਪਣਾ ਸਿਰ ਰੱਖ ਕੇ ਮੱਥਾ ਟੇਕਦਾ ਪਿਆ, ਇਹ ਭਾਵਨਾ ਹੋਵੇ। ਇਸ ਤਰੀਕੇ ਨਾਲ ਅਰਦਾਸ ਕਰਿਆ ਕਰ ਔਰ ਇਸ ਤਰੀਕੇ ਨਾਲ ਮੱਥਾ ਟੇਕਿਆ ਕਰ, ਸਤਿਗੁਰੂ ਤੈਨੂੰ ਬਖਸ਼ਿਸ਼ਾਂ ਕਰਨਗੇ। ਸ੍ਰੀ ਸਤਿਗੁਰੂ ਤੇਗ ਬਹਾਦਰ, ਇਸ ਤਰ੍ਹਾਂ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਕਰੇ ਨਿਹੋਰਨ ਸਭ ਮਹਾਨ ਸਾਧ, ਸਾਰੀ ਸੰਗਤ ਨੇ ਭਾਈ ਫਿਰ ਅਰਦਾਸ ਬੇਨਤੀ ਕਰਕੇ ਸਤਿਗੁਰਾਂ ਨੂੰ ਖੁਸ਼ੀਆਂ ਪ੍ਰਾਪਤ ਕੀਤੀਆਂ। ਗਮਨੇ ਪੁੰਨ ਨਿਕੇਤ ਕੀ ਕੋਦ, ਫਿਰ ਆਪੋ ਆਪਣੇ ਘਰਾਂ ਨੂੰ ਜਾਣ ਵਾਸਤੇ ਜਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਘਰ ਨੂੰ ਆਉਣ ਵਾਸਤੇ ਚੱਲ ਪਏ। ਗਾਵਤ ਗੀਤ ਸੁਪ੍ਰੀਤ ਪਰਮੋ, ਮਾਈਆਂ ਬੀਬੀਆਂ ਜਿਹੜੀਆਂ ਨੇ ਉਹ ਖੁਸ਼ੀ ਦੇ ਗੀਤ, ਸ਼ਗਨਾਂ ਦੇ ਗੀਤ ਉਸ ਵੇਲੇ ਗਾਉਂਦੀਆਂ ਹਨ। ਨੀਕੇ ਸ਼ਗਨ ਸੰਗ ਨਿਜ ਪੌਰ, ਸਾਰੇ ਸ਼ਗਨ ਜਿਹੜੇ ਨੇ ਉਸ ਵੇਲੇ ਜੋ ਵੀ ਰੀਤ ਦੀ ਰੀਤ ਹੁੰਦੀ ਹੈ ਨਾ, ਖਾਨਦਾਨ ਦੀ ਮਰਿਆਦਾ ਹੁੰਦੀ ਹੈ, ਉਹ ਸਾਰੀ ਉਸ ਵੇਲੇ ਕੀਤੀ ਹੈ। ਪਹੁੰਚੇ ਧੂਮ ਧਾਮ ਬਹਰੌਰ, ਇਸੇ ਤਰ੍ਹਾਂ ਸਤਿਗੁਰਾਂ ਦੇ ਘਰ ਤੱਕ ਸੰਗਤਾਂ ਜਿਹੜੀਆਂ ਨੇ ਪਹੁੰਚੀਆਂ ਹਨ। ਘਰ ਕੁੱਲ ਰੀਤ ਜਾਚ ਕਰਨ ਦੇ ਕਹਿ, ਉਸ ਵੇਲੇ ਕੁੱਲ ਦੀ ਸਾਰੀ ਰੀਤ ਕਰਕੇ ਨਾ, ਮਰਿਆਦਾ ਕਰਕੇ ਜੋ ਖਾਨਦਾਨ ਦੀ ਪਰੰਪਰਾ ਮਨਾ ਕੇ, ਤੇ ਫਿਰ ਜਿਹੜੇ ਮੰਗਤੇ ਆਏ ਸਨ ਲੋੜਵੰਦ, ਉਹਨਾਂ ਨੂੰ ਵੀ ਖੁੱਲ੍ਹਾ ਦਾਨ ਉਸ ਵੇਲੇ ਦਿੱਤਾ ਹੈ। ਅੰਤਰ ਪਰਵਿਸ਼ ਨੁਖਾ ਜੁਤ ਹੋਵੇ, ਉਸ ਵੇਲੇ ਫਿਰ ਮਾਤਾ ਸਹਿ ਮਾਤਾ ਗੁਜਰੀ ਜੀ ਆਪਣੇ ਨੌਂ ਨੂੰ ਨਾਲ ਲੈ ਕੇ, ਮਾਤਾ ਜੀਤੋ ਜੀਆਂ ਨੂੰ ਨਾਲ ਲੈ ਕੇ ਘਰ ਦੇ ਅੰਦਰ ਚਲੇ ਗਏ, ਅੰਦਰ ਵੜੇ ਹਨ। ਸਨਮਾਨਿਤ ਘਰ ਚਿਤ੍ਰਤ ਮਾਹੀ, ਕਹਿਣ ਲੱਗੇ ਵੀ ਬੜਾ ਸਨਮਾਨ ਕੀਤਾ ਘਰ ਦੇ ਵਿੱਚ, ਤੇ ਬੜਾ ਸੋਹਣਾ ਘਰ ਬਣਿਆ ਹੋਇਆ ਹੈ। ਪਹਿਲੇ ਸਮੇਂ ਵਿੱਚ ਵਿਆਹ ਦੇ ਕਾਰਜ ਹੋਣੇ ਜਾਂ ਖੁਸ਼ੀ ਦਾ ਸਮਾਂ ਹੋਣਾ, ਘਰਾਂ ਨੂੰ ਲਿਪਿਆ ਜਾਣਾ, ਗੋਹਾ ਮਿੱਟੀ ਇਤਿਆਦਿਕ ਫੇਰਿਆ ਜਾਣਾ, ਕਈ ਤਰ੍ਹਾਂ ਦੇ ਉੱਥੇ ਰੰਗ ਬੂਟੇ ਜਿਹੜੇ ਪਾਏ ਜਾਂਦੇ ਸਨ, ਕਹਿੰਦੇ ਇਸ ਤਰ੍ਹਾਂ ਘਰ ਬੜਾ ਸੋਹਣਾ ਸਜਾਇਆ ਹੋਇਆ। ਬੈਠਾਰਸ ਬਰ ਆਸਨ ਜਾਹੀ, ਬੜੇ ਸੋਹਣੇ ਥਾਂ ਦੇ ਉੱਪਰ ਮਾਤਾ ਜੀਤੋ ਜੀਆਂ ਨੂੰ ਬਿਠਾਇਆ ਹੈ। ਸ਼੍ਰੀ ਗੁਜਰੀ ਧਰ ਧਨ ਕੀ ਥਾਲੀ, ਮਾਤਾ ਗੁਜਰੀ ਜੀਆਂ ਨੇ ਉਸ ਵੇਲੇ ਹੱਥਾਂ ਵਿੱਚ ਧਨ ਦੀ ਇੱਕ ਥੈਲੀ ਲੈ ਕੇ, ਝੋਲੀ ਪਾਏ ਅਧ ਘਰ ਖਾਤੀ, ਆਪਣੀ ਨੌਂ ਦੇ ਝੋਲੀ ਦੇ ਵਿੱਚ ਧਨ ਦੀ ਥੈਲੀ ਪਾਈ ਹੈ, ਧਨ ਪਾਇਆ ਹੋਇਆ, ਪੈਸੇ ਪਾਏ ਹੋਏ ਸਨ ਇੱਕ ਥੈਲੀ ਦੇ ਵਿੱਚ, ਉਹ ਥੈਲੀ ਧਨ ਦੀ ਜਿਹੜੀ ਹੈ ਨਾ ਆਪਣੀ ਨੌਂ ਦੀ ਝੋਲੀ ਵਿੱਚ ਇਹ ਮਾਤਾ ਜੀਆਂ ਨੇ ਸ਼ਗਨ ਦੇ ਰੂਪ ਦੇ ਵਿੱਚ ਪਾਈ ਹੈ। ਲੋਕ ਸਰਪ੍ਰਸਤ ਕਰ ਕੋ, ਉਸ ਵੇਲੇ ਇਹ ਧਨ ਇਹ ਸ਼ਗਨ ਦੇ ਕੇ ਤੇ ਫਿਰ ਮੂੰਹ ਵੇਖਿਆ, ਮੂੰਹ ਵਿਖਾਈ ਹੁੰਦੀ ਹੈ ਨਾ ਦੁਲਹਨ ਜਦੋਂ ਆਉਂਦੀ ਹੈ, ਵਹੁਟੀ ਆਉਂਦੀ ਹੈ ਘਰ ਦੇ ਵਿੱਚ, ਤੇ ਫਿਰ ਮਾਈਆਂ ਬੀਬੀਆਂ ਜਿਹੜੀਆਂ ਨੇ ਇਸਤਰੀਆਂ ਮੂੰਹ ਦੇਖਦੀਆਂ, ਸ਼ਗਨ ਦਿੰਦੀਆਂ,
माता गुजरी जिया ने भी इस तरह शगन वगैरह माया धन की थैली दे के अपनी नौ का माता जीतो जिया का मूँह देखा है। आशिक दे तो उजर कर बरको कई तरह दीसा उस वेले माता जी देंदे हैं। सतगुर ने जथान सदाए महाराज भी अपने थान से जिथे महाराज ने बैठना बराजना उत्थे पहुंचे सिंघासन पर बैठ सोहाए उल्टा गद्दी ते सिंघासन ते बैठ के महाराज शोभा पाउंदे ने। संग कृपाल सो पंचो भ्राता महाराज जिया दे नाल सतगुरां दे मामा कृपाल चंद और भूआ दे पंजे पुत्र नाल हन। सूरज मल को दोनों ताता सतगुरां दे ताया जी लगदे सूरज मल इहदे भी दोवें जिहड़े पुत्र कहीए ओह नाल हन। सूरज मल दे इसे तरह जिहड़े पुत्र ने ओह वी नाल हन। सिख मसंद केतक ढगे महाराज दे नाल कई सिख ते कई मसंद हन। उतरी सब बरात निज ठाउ सारियां बरात दे जिन्ने मैंबर ने आपो अपने टिकाणे ते उतरे हन। सब हन की सुदले बैकाज सारियां दी फिर खबर भी लई गई है जिथे जिथे टिकाउणा न सौण वास्ते मंजा बिस्तरा छकण वास्ते भोजन प्रशादा सारियां दी पुछगिछ कीती है। बोले गुरु गरीब नवाज सतगुरु गरीब नवाज कहन लगे ये भाई परंपरा हुंदी है ये आपां कह दईए जिहड़े शुभ गुण हुंदे ने कि जे किसी नूं बुलाया ना अपने घर दे विच व्याह शादी खुशी दे समय जां वैसे भी कोई आया तो उहदे वास्ते समां कढ़ना उहनूं माण सन्मान देना ये नहीं भी ये दूजे का रिश्तेदार इनू तो पुछना नहीं आ मेरा मैं इनू पुछना है ये चंगे लक्षण नहीं होंगे। चंगे लक्षणों तो भाव यह होंगे चंगे लक्षण वो मने जाते जो सारियां अपने घर में आया जान के सारियां का सत्कार करे इस तरह सारियां का सन्मान होया है। मातुल लिओ मसंद गण नाल सतगुरु पातशाह कहन लगे मामा जी मसंदा नू नाल लेके जह कह नर पट करो संभाल जिथे किथे संगतां बैठियां ना संभाल करो। महाराज वेखो उमरा भावें छोटी है पर अपने मामा जी नू कह रहे कहिंदे जिथे जिथे संगतां बैठियां सारियां दी संभाल करो। देग रस्त पहुंचे सब डेरे संगतां दे वास्ते जो जिहड़ा रस्त अपनी बनाउणी चाहुंदा उहदे वास्ते सुखी रस्त भेजो अपना प्रशादा जिहड़ी संगत बनाउणा चाहुंदी बना के छके जिन्हां ने बनिया बनाया छकना उन्हां वास्ते बनिया बनाया भेज के सारा प्रबंध करना करो। तृण दाना दो हैन कनेरे जिहड़े घोड़े ने उन्हां वास्ते दाना भेजो जिहड़े बलद ने उन्हां वास्ते घा भेज के ते सारा यह इंतजाम होना चाहीदा है। आए समान उठियो हर खै कह आग्या मन के सारे उस वेले उठ के चले हन। ब्रिंद मसंद संग निज लै कई सेवादार उस वेले नाल हन। सबकी सुध नीकी बदलीन सारियां दी खबर उस वेले लई गई है। निसमय सकल मसेरा कीन सारियां ने रात भाई आराम किया है। जथा योग आशे तृप्ता जथा योग सारिया ने भाई भोजन प्रशादा छके रज गए हन। कृत मैदा समुदाय कुछ मिठे दे पदार्थ कुछ घ्यो दे कुछ मैदे दे बने हुए पदार्थ संगतां ने छके हन। गरीब बाजार न सदन उदार गलियां बाजारां विच जिन्हें भी दुकानदार ने जिन्हिया भी संगतां ये आईया खरीद फरोख्त करन वास्ते सब नूं भोजन प्रशादे प्राप्त होए। दीपमाल सब पर इक सारा सारिया दुकानां दे बार बार दीपमाल आनंदपुर साहब दे विच दीवे जगा के दे घ्यो दीपमाला हुई है। सब नर उर हवै कर अहला दी सारे बड़े खुश ने भी अज महाराज साहब जिया के विह नेखया है। मंगल करें लखें गुर शादी सारे खुशियां मनाते पे भी अज भाई महाराज के विह का दिन है। मिले परस्पर सुजस उचार जेड़ा एक दूजे नु मिलता जस कर दे वड्याई भाग अपने अदक विचार कह लगे भी अपने वे भाग ने जो अज गुरु महाराज के दर्शन होए हैं। राम चंद आनंद धर औद सतगुरु पातशाह महाराज जी कह लगे भी ये महाराज साहब जी जिहड़े असीं बख्शिश करदे हन तिम आनंदपुर आनंद औद ये आनंदपुर साहब भाई एक दवाई है जिहड़ा इत्थे आउंदा है ना इहदे सारे रोग उहनां दे नास हो जांदे हन। नित गुर दर्शन उतल सब सहज इस तरह महाराज दे दर्शन हुंदे भाई जिसते पावन होवै फल महत जिस ते वड्डे तो वड्डा पवित्र फल प्राप्त हुंदा है। इत्यादिक निज घर नर नारी इस तरह महाराज दा विआह भाई सारियां संगतां ने देखिया गुरु बात को करते उचारी संगतां घरां विच गुरु दी गल उस वेले कहिंदियां हन। खान पान कर सुको सारे सारे ही रात नूं खा पी के सुते हन। सुपत भए हर खंत उदारे अगला दिन चढ़िया ते सारियां संगतां बड़ी खुशी नाल उठियां हन। जाम जाम नी जागत जवै एक पैर रात रहिंदियां संगतां उठ पईयां हन। सतगुर प्रभु को सिमरत तवै सतगुरु पातशाह जी उस वेले सतगुरु नूं संगतां याद करदियां हन। हाय रबाबी गावन लागे इस तरह गुरु के कीर्तनी आके कीर्तन करन लगे बड़भागी अनुरागी जागे ਵੱਡਿਆਂ ਭਾਗਾਂ ਵਾਲੇ ਅਨੁਰਾਗੀ ਜਿਹੜੇ ਗੁਰਮੁਖ ਨੇ ਉਹ ਜਾ ਕੇ ਗੁਰਬਾਣੀ ਦਾ ਕੀਰਤਨ ਸੁਣਦੇ ਹਨ। ਸੁਣਹਿ ਰਾਗ ਤੇ ਸ਼ਬਦ ਵਿਚਾਰ ਇਸ ਤਰ੍ਹਾਂ ਮਹਾਰਾਜ ਕਿਰਪਾ ਕਰਦੇ ਪਏ ਹੁਣ ਗੁਰਮੁਖੋ ਜਿੱਥੇ ਸੰਗਤ ਆਵੇਗੀ ਨਾ ਲੋਕਾਂ ਦਾ ਇਕੱਠ ਹੋਵੇਗਾ ਉੱਥੇ ਇੱਕ ਚੋਰ ਵੀ ਆ ਗਿਆ। ਮਹਾਰਾਜ ਦੇ ਵਿਆਹ ਦੇ ਵਿੱਚ ਨਾ ਚੋਰ ਨੇ ਵੇਖਿਆ ਵੀ ਆਹ ਮੌਕਾ ਹੈ ਮੈਂ ਚੋਰੀ ਕਰ ਲਵਾਂ ਕੋਈ ਨਾ ਕੋਈ ਚੀਜ਼ ਚੁਰਾ ਲਵਾਂ
एक चोर आ गया महाराज के विआह दे विच, तू अपना दात कौंदा पिया भी मेरा दा लगे, मैं चोरी करा तो कुछ ना कुछ लैके इतों जावा। ये जिहड़ा चोर विआह दे विच पहुंचिया ना, ये दा लाउण वास्ते अगे वधिया, महाराज के घर नूं ही आया चल के भी इत्थे धन पदार्थ ज़्यादा है, ये चोर किवें चोरी करदा है महाराज के घर विचों आ के, और सतगुरु पातशाह जी इस चोर नूं किवें फड़दे ने और संगतां नूं किवें दसदे ने, कौतक किवें वरतौणगे, ये आपां कल दे दीवान विच सरवण करांगे। समय की समाप्ति, भुलां की मुआफ़ी, लिखा कतह न छुटी है, बख्शन हार बख्श लै। वाहिगुरु जी का खालसा।